ਹੁਣੇ ਹੁਣੇ ਜਿਹੜੀ ਅਪਡੇਟ ਆਈ ਆ ਉਸ ਦੇ ਵਿੱਚ ਪਤਾ ਲੱਗਿਆ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਜੇ ਕੇ ਦਲਜੀਤ ਕਲਸੀ ਤੇ ਦੋ ਹੋਰਾਂ ਦੇ ਉੱਪਰ NSA ਐਕਟ ਲੱਗ ਗਿਆ ਹੈ। ਹੁਣ ਮੈਂ ਤੁਹਾਨੂੰ ਦੱਸਦਾ ਹਾਂ ਕਿ NSA ਐਕਟ ਹੈ ਕਿ ਜੇਕਰ ਕੋਈ ਸੁਰੱਖਿਆ ਕਰਮਚਾਰੀਆਂ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਦੁਰਵਿਹਾਰ ਕਰਦਾ ਜਾਂ ਉਹਨਾਂ ਦੀ ਸਰਕਾਰੀ ਡਿਊਟੀ ਦੇ ਵਿੱਚ ਵਿਘਨ ਪਾਉਂਦਾ ਉਸ ਦੇ ਉੱਪਰ NSA ਐਕਟ ਲੱਗ ਜਾਂਦਾ ਹੈ। ਇਸ ਨੂੰ ਇੰਗਲਿਸ਼ ਦੇ ਵਿੱਚ ਨੈਸ਼ਨਲ ਸਿਕਿਉਰਿਟੀ ਐਕਟ ਅਤੇ ਪੰਜਾਬੀ ਦੇ ਵਿੱਚ ਰਾਸ਼ਟਰੀ ਸੁਰੱਖਿਆ ਕਾਨੂੰਨ ਤੇ ਰਸੂਕਾ ਵੀ ਕਿਹਾ ਜਾਂਦਾ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਸ ਦੇ ਬਾਰੇ ਪੂਰੀ ਜਾਣਕਾਰੀ ਦਵਾਂਗਾ। ਸੋ ਜੁੜੇ ਰਹੋ ਮੇਰੇ ਨਾਲ, ਮੈਂ ਤੁਹਾਡਾ ਹੋਸਟ ਜਸਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਜੋ TV। ਇਹ ਕਾਨੂੰਨ ਲਾਗੂ ਹੋਇਆ ਸੀਗਾ ਜੀ 23 ਸਤੰਬਰ 1980 ਨੂੰ ਇੰਦਰਾ ਗਾਂਧੀ ਦੀ ਸਰਕਾਰ ਦੇ ਟਾਈਮ। ਇਹ ਦੂਜੇ ਸਾਰੇ ਕਾਨੂੰਨਾਂ ਤੋਂ ਕਿਵੇਂ ਅਲੱਗ ਹੈ ਹੁਣ ਮੈਂ ਤੁਹਾਨੂੰ ਇਸ ਦੇ ਬਾਰੇ ਦੱਸਦਾ ਹਾਂ। ਇਹ ਐਕਟ ਜਿਸ ਦੇ ਉੱਪਰ ਵੀ ਲੱਗ ਜਾਂਦਾ ਹੈ, 12 ਮਹੀਨੇ ਤੱਕ ਉਹ ਇਨਸਾਨ ਨੂੰ ਜ਼ਮਾਨਤ ਨਹੀਂ ਮਿਲ ਸਕਦੀ ਤੇ 10 ਦਿਨਾਂ ਤੱਕ ਪੁਲਿਸ ਉਸ ਇਨਸਾਨ ਨੂੰ ਸਿੱਧਾ ਆਪਣੀ ਕਸਟਡੀ ਦੇ ਵਿੱਚ ਰੱਖ ਸਕਦੀ ਹੈ। ਤੇ ਜਿਸ ਇਨਸਾਨ ਦੇ ਉੱਪਰ ਇਹ ਐਕਟ ਲੱਗ ਜਾਂਦਾ ਹੈ, ਯਾਨੀ ਕਿ NSA, ਪੁਲਿਸ ਉਸ ਨੂੰ ਡਾਇਰੈਕਟ 12 ਮਹੀਨੇ ਤੱਕ ਜੇਲ੍ਹ ਵਿੱਚ ਵੀ ਭੇਜ ਸਕਦੀ ਹੈ। ਇਸ ਐਕਟ ਨੂੰ ਕੇਂਦਰ ਸਰਕਾਰ ਵੀ ਕਿਸੇ ਦੇ ਉੱਪਰ ਲਗਾ ਸਕਦੀ ਹੈ, ਰਾਜ ਸਰਕਾਰ ਵੀ ਕਿਸੇ ਦੇ ਉੱਪਰ ਲਗਾ ਸਕਦੀ ਹੈ, ਪੁਲਿਸ ਪ੍ਰਸ਼ਾਸਨ ਵੀ ਕਿਸੇ ਦੇ ਉੱਪਰ ਐਕਟ ਨੂੰ ਲਗਾ ਸਕਦਾ ਹੈ ਤੇ DM ਜਾਂ ਕਿ ਇਹ DC ਵੀ ਇਹ ਐਕਟ ਨੂੰ ਕਿਸੇ ਦੇ ਉੱਪਰ ਲਗਾ ਸਕਦਾ ਹੈ। ਹੁਣ ਤੁਹਾਨੂੰ ਦੱਸਦੇ ਹਾਂ ਜੀ ਇਹ ਐਕਟ ਇੰਨਾ ਜ਼ਿਆਦਾ ਖਤਰਨਾਕ ਤੇ ਅਲੱਗ ਕਿਉਂ ਹੈ। ਸੰਵਿਧਾਨ ਦੇ ਆਰਟੀਕਲ 22 ਦੇ ਅਨੁਛੇਦ 1 ਦੇ ਅਨੁਸਾਰ ਜੇਕਰ ਕਿਸੇ ਵੀ ਇਨਸਾਨ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਕੋਈ ਕੇਸ ਹੁੰਦਾ ਹੈ ਤਾਂ ਉਸ ਨੂੰ ਪੂਰਾ ਹੱਕ ਹੁੰਦਾ ਹੈ ਆਪਣੇ ਲਈ ਵਕੀਲ ਰੱਖਣ ਦਾ ਤੇ ਉਹ ਵਕੀਲ ਉਸ ਦੇ ਲਈ ਜਾ ਕੇ ਕੋਰਟ ਦੇ ਵਿੱਚ ਬਹਿਸ ਕਰਦਾ ਹੈ ਤੇ ਉਸ ਨੂੰ ਜ਼ਮਾਨਤ ਤੱਕ ਦਵਾ ਸਕਦਾ ਹੈ। ਪਰ ਇੱਥੇ ਇਹ ਦੱਸਣਾ ਬਹੁਤ ਜ਼ਰੂਰੀ ਹੈ ਕਿ ਜਿਸ ਇਨਸਾਨ ਦੇ ਉੱਪਰ NSA ਲੱਗ ਜਾਂਦਾ ਹੈ ਉਸ ਨੂੰ ਕੋਈ ਵੀ ਅਜਿਹਾ ਅਧਿਕਾਰ ਨਹੀਂ ਮਿਲਦਾ। CRP ਦੇ ਸੈਕਸ਼ਨ 50 ਦੇ ਅਨੁਸਾਰ ਹਰ ਕਿਸੇ ਨੂੰ ਅਧਿਕਾਰ ਹੈ ਕਿ ਉਹ ਕੋਰਟ ਦੇ ਵਿੱਚ ਆਪਣਾ ਕੇਸ ਵੀ ਲੜ ਸਕਦਾ ਹੈ ਤੇ ਆਪਣੇ ਵਕੀਲ ਨੂੰ ਖੜਾ ਕਰਕੇ ਆਪਣੇ ਲਈ ਜ਼ਮਾਨਤ ਵੀ ਲਗਵਾ ਸਕਦਾ ਹੈ। ਪਰ ਜਿਸ ਇਨਸਾਨ ਦੀ NSA ਦੇ ਅਧੀਨ ਗ੍ਰਿਫਤਾਰੀ ਹੁੰਦੀ ਹੈ ਉਹ ਕਿਸੇ ਵੀ ਤਰ੍ਹਾਂ ਦੇ ਨਾਲ ਕੋਈ ਵੀ ਆਪਣਾ ਵਕੀਲ ਨਹੀਂ ਖੜਾ ਕਰ ਸਕਦਾ ਤੇ ਉਹ ਆਪਣੀ ਜ਼ਮਾਨਤ ਵੀ ਨਹੀਂ ਲੈ ਸਕਦਾ ਘੱਟੋ ਘੱਟ 12 ਮਹੀਨੇ ਤੱਕ, ਤਾਂ ਉਸ ਨੂੰ ਕਿਸੇ ਵੀ ਹਾਲਤ ਦੇ ਵਿੱਚ ਜ਼ਮਾਨਤ ਨਹੀਂ ਮਿਲੇਗੀ ਜਿਸ ਦੇ ਉੱਪਰ NSA ਐਕਟ ਲੱਗ ਜਾਵੇਗਾ। ਇਤੋਂ ਤੁਸੀਂ ਆਪ ਦੇਖ ਸਕਦੇ ਹੋ ਕਿ ਇਹ ਕਾਨੂੰਨ ਕਿੰਨਾ ਖਤਰਨਾਕ ਹੈ। ਜਿਸ ਦੇ ਉੱਪਰ ਵੀ ਇਹ ਲੱਗ ਗਿਆ, 12 ਮਹੀਨੇ ਤਾਂ ਉਸ ਦੇ ਜੇਲ੍ਹ ਦੇ ਵਿੱਚ ਪੱਕੇ ਨੇ। ਇਹ ਇਨਸਾਨ ਕਿਸੇ ਵੀ ਤਰ੍ਹਾਂ ਦੇ ਨਾਲ ਕੁਝ ਵੀ ਨਹੀਂ ਕਰ ਸਕਦਾ, ਨਾ ਹੀ ਆਪਣਾ ਵਕੀਲ ਖੜਾ ਕਰ ਸਕਦਾ ਹੈ ਤੇ ਨਾ ਹੀ ਆਪਣੇ ਲਈ ਕੋਰਟ ਦੇ ਵਿੱਚ ਕੇਸ ਲੜ ਸਕਦਾ ਹੈ। ਜਿਸ ਇਨਸਾਨ ਦੇ ਉੱਪਰ NSA ਐਕਟ ਲੱਗ ਜਾਂਦਾ ਹੈ ਉਸ ਦੇ ਕੋਲ ਸੂਚਨਾ ਦਾ ਅਧਿਕਾਰ ਵੀ ਨਹੀਂ ਰਹਿੰਦਾ, ਯਾਨੀ ਕਿ ਉਹ ਇਨਸਾਨ ਸਰਕਾਰ ਨੂੰ ਇਹ ਵੀ ਨਹੀਂ ਪੁੱਛ ਸਕਦਾ ਕਿ ਮੈਨੂੰ ਕਿਹੜੇ ਸਬੂਤਾਂ ਦੇ ਆਧਾਰ ਤੇ ਤੁਸੀਂ ਗ੍ਰਿਫਤਾਰ ਕੀਤਾ ਹੈ ਜਾਂ ਤੁਹਾਡੇ ਕੋਲ ਕਿਹੜੇ ਸਬੂਤ ਨੇ ਮੇਰੇ ਖਿਲਾਫ਼। ਇੱਥੇ ਸਰਕਾਰ ਨੂੰ ਇਹ ਐਕਟ ਇੰਨੀ ਪਾਵਰ ਦਿੰਦਾ ਹੈ ਕਿ ਉਸ ਇਨਸਾਨ ਦੇ ਖਿਲਾਫ਼ ਜਿੰਨੇ ਵੀ ਸਬੂਤ ਨੇ, ਸਰਕਾਰ ਚਾਹੇ ਉਹ ਕਿਸੇ ਨੂੰ ਵੀ ਨਾ ਦਿਖਾਵੇ ਤਾਂ ਵੀ ਉਹਨਾਂ ਦੇ ਉੱਪਰ ਕੋਈ ਐਕਸ਼ਨ ਨਹੀਂ ਆਵੇਗਾ। ਇਹੀ ਕਾਰਨ ਕਰਕੇ ਜਲਦੀ ਕਿਸੇ ਦੇ ਉੱਪਰ ਇਹ ਕਾਨੂੰਨ ਨੂੰ ਨਹੀਂ ਲਗਾਇਆ ਜਾਂਦਾ ਜਦੋਂ ਕੋਈ ਦੇਸ਼ ਦੇ ਕਾਨੂੰਨ ਨੂੰ ਤੋੜਦਾ ਹੈ, ਦੇਸ਼ ਵਿਰੋਧੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੁੰਦਾ ਹੈ ਜਾਂ ਦੇਸ਼ ਵਿਰੋਧੀ ਕੋਈ ਕੰਮ ਕਰਦਾ ਹੈ, ਉਸ ਟਾਈਮ ਹੀ ਉਸ ਦੇ ਉੱਪਰ ਇਹ ਕਾਨੂੰਨ ਲਗਾਇਆ ਜਾਂਦਾ ਹੈ। ਤੇ ਇਹ ਸੀ ਜੀ NSA ਦੇ ਬਾਰੇ ਪੂਰੀ ਜਾਣਕਾਰੀ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ ਜੋ TV ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।